ਸਮਾਜ ਵਿੱਚ ਦੂਜੇ ਰੱਬ ਦਾ ਦਰਜਾ ਹਾਸਲ ਹੈ। ਡਾਕਟਰ ਵੀ ਕੋਰੋਨਾ ਵਾਇਰਸ ਦੀ ਇਸ ਮਹਾਮਾਰੀ ਨਾਲ ਲੜਨ ਲਈ ਆਸਥਾ ਦਾ ਸਹਾਰਾ ਲੈ ਰਹੇ ਨੇ। ਮੂਲ ਮੰਤਰ ਦਾ ਉਚਾਰਨ ਕਰ ਰਹੇ ਇਹਨਾਂ ਡਾਕਟਰਾਂ ਦੀਆਂ ਇਹ ਤਸਵੀਰਾਂ ਸਕੂਨ ਦੇਣ ਵਾਲੀਆਂ ਹਨ। ਇਹ ਵੀਡੀਓ ਸਪੇਨ ਦੇ ਕਿਸੇ ਹਸਪਤਾਲ ਦੀ ਹੈ ਜੋ ਅੱਜ ਕੱਲ੍ਹ ਕੋਰੋਨਾ ਵਾਇਰਸ ਨਾਲ ਜੂਝ ਰਿਹਾ ਹੈ, ਪਰ ਇਹ ਵੀਡੀਓ ਸਿੱਖ ਧਰਮ ਵਿੱਚ ਇਹਨਾਂ ਡਾਕਟਰਾਂ ਦੀ ਅਥਾਹ ਸ਼ਰਧਾ ਨੂੰ ਪ੍ਰਗਟਾਉਂਦੀ ਹੈ। ਉਹ ਹੱਥ ਜੋੜੀ ਖੜੇ ਹਨ, ਮੂਲ ਮੰਤਰ ਦੇ ਉਚਾਰਨ ਨੂੰ ਨਾਲੋ ਨਾਲ ਦੁਹਰਾ ਰਹੇ ਹਨ। ਆਮ ਤੌਰ ਤੇ ਹਰ ਤੱਥ ਨੂੰ ਵਿਗਿਆਨਿਕ ਨਜ਼ਰੀਏ ਤੋਂ ਵੇਖਣ ਪਰਖਣ ਵਾਲੇ ਇਹ ਡਾਕਟਰ ਆਸਥਾ ਵੱਲ ਪਰਤੇ ਹਨ। ਉਹ ਇਸ ਮਹਾਮਾਰੀ ਨਾਲ ਲੜਨ ਲਈ ਖੁਦ ਨੂੰ ਤਿਆਰ ਕਰ ਰਹੇ ਹਨ, ਅਧਿਆਤਮਿਕ ਤੌਰ ਤੇ ਖੁਦ ਦਾ ਹੌਸਲਾ ਬੁਲੰਦ ਕਰ ਰਹੇ ਹਨ। ਉਹ ਮੂਲ ਮੰਤਰ ਦਾ ਉਚਾਰਨ ਕਰ ਰਹੇ ਹਨ। ਇਹ ਵੀਡੀਓ ਸੋਸ਼ਲ ਮੀਡੀਆ ਉੱਪਰ ਵਾਇਰਲ ਹੈ ਅਤੇ ਜੋ ਵੀ ਇਸ ਵੀਡੀਓ ਨੂੰ ਵੇਖ ਰਿਹਾ ਹੈ ਉਹ ਵਾਹਿਗੁਰੂ ਵਾਹਿਗੁਰੂ ਹੀ ਉਚਾਰ ਰਿਹਾ ਹੈ। ਇੱਕ ਪਾਸੇ ਇਹ ਡਾਕਟਰ ਹਨ ਜੋ ਵਿਗਿਆਨਿਕ ਨਜ਼ਰੀਆ ਰੱਖਦੇ ਹੋਣ ਦੇ ਬਾਵਜੂਦ ਰੱਬੀ ਸ਼ਕਤੀ ਦੇ ਵਜੂਦ ਨੂੰ ਮੰਨ ਰਹੇ ਹਨ। ਇਸ ਬ੍ਰਹਿਮੰਡ ਨੂੰ ਚਲਾਉਣ ਵਾਲੀ ਉਸ ਸ਼ਕਤੀ ਅੱਗੇ ਨਤਮਸਤਕ ਹਨ ਜੋ ਕਿਸੇ ਲਈ ਵਾਹਿਗੁਰੂ ਹੈ, ਕਿਸੇ ਲਈ ਗੌਡ, ਕਿਸੇ ਲਈ ਭਗਵਾਨ ਅਤੇ ਕਿਸੇ ਲਈ ਅੱਲਾ। ਇੱਕ ਪਾਸੇ ਅਪਗ੍ਰੇਡ ਸਾਧ ਟੱਡਰੀਆ ਵਾਲਾ ਹੈ ਜੋ ਕਿਤਾਬੀ ਗਿਆਨ ਤੇ ਕਾਮਨ ਸੈਂਸ ਨੂੰ ਹੀ ਰੱਬ ਮੰਨਦੇ ਹਨ। ਆਸ਼ੂਤੋਸ਼ ਤੋਂ ਲੈ ਕੇ ਨਿਰੰਕਾਰੀ ਤੇ ਸੌਦਾ ਸਾਧ ਤੋਂ ਲੈ ਕੇ ਹਰ ਦੇਹਧਾਰੀ ਖੁਦ ਨੂੰ ਗੁਰੂ ਅਖਵਾਉਂਦੇ ਹਨ। ਉਹਨਾਂ ਨੂੰ ਇਹਨਾਂ ਡਾਕਟਰਾਂ ਤੋਂ ਸਿੱਖਣ ਦੀ ਲੋੜ ਹੈ ਜੋ ਹਰ ਸਵਾਲ ਦਾ ਵਿਗਿਆਨਿਕ ਨਜ਼ਰੀਏ ਤੋਂ ਜਵਾਬ ਜਾਣਦੇ ਹੋਣ ਦੇ ਬਾਵਜੂਦ ਰੱਬੀ ਸ਼ਕਤੀ ਦੀ ਹੋਂਦ ਨੂੰ ਕਬੂਲ ਰਹੇ ਹਨ। ਬੇਸ਼ੱਕ ਆਤਮਿਕ ਤੇ ਅਧਿਆਤਮਿਕ ਸ਼ਾਂਤੀ ਲਈ ਮੂਲ ਮੰਤਰ ਦਾ ਸਹਾਰਾ ਲੈ ਰਹੇ ਹਨ। ਇਹ ਭਾਸ਼ਾ, ਇਹ ਸ਼ਬਦ ਬੇਸ਼ੱਕ ਉਹਨਾਂ ਦੀ ਸਮਝ ਵਿੱਚ ਆ ਰਹੇ ਹੋਣਗੇ ਜਾਂ ਨਹੀਂ, ਪਰ ਇਹਨਾਂ ਸ਼ਬਦਾਂ ਦੀ ਸ਼ਕਤੀ ਅਤੇ ਇਸ ਪਿਛਲੀ ਅਧਿਆਤਮਿਕ ਅਹਿਮੀਅਤ ਤੇ ਸਕੂਨ ਨੂੰ ਉਹ ਸ਼ਿੱਦਤ ਨਾਲ ਮਹਿਸੂਸ ਕਰ ਰਹੇ ਹਨ। ਹੱਥ ਜੁੜੇ ਹਨ, ਅੱਖਾਂ ਬੰਦ ਹਨ ਅਤੇ ਮੂਲ ਮੰਤਰ ਦੇ ਉਚਾਰਨ ਵਿੱਚ ਲੀਨ ਹਨ। ਗਲੋਬ ਐਡਵਾਈਸ ਓਵਰਸੀਜ਼ ਐਜੂਕੇਸ਼ਨ ਅਤੇ ਇਮੀਗ੍ਰੇਸ਼ਨ ਕੰਪਨੀ ਹੈਗੀ ਹੈ। ਸਾਨੂੰ 35 ਸਾਲ ਦਾ ਐਕਸਪੀਰੀਅੰਸ ਹੈ। ਅਸੀਂ ਬੱਚਿਆਂ ਨੂੰ ਉਹਨਾਂ ਦੇ ਪ੍ਰੋਗਰਾਮ ਸਿਲੈਕਸ਼ਨ ਅਤੇ ਸਕੋਲਰਸ਼ਿਪਸ ਵਿੱਚ ਹੈਲਪ ਕਰਦੇ ਹਾਂ। ਅਸੀਂ ਬੱਚਿਆਂ ਨੂੰ ਅਪ ਟੂ 50 ਲੱਖ ਤੱਕ ਸਕੋਲਰਸ਼ਿਪਸ ਲੈ ਕੇ ਦਿੱਤੀਆਂ ਹੋਈਆਂ ਨੇ। ਅਸੀਂ ਅਤੇ ਬੱਚਿਆਂ ਦੇ ਵੀਜ਼ਾ, LORs, SOP 'ਚ ਹੈਲਪ ਕਰਦੇ ਹਾਂ ਅਤੇ ਪੋਸਟ ਲੈਂਡਿੰਗ ਸਰਵਿਸਿਸ ਵਿੱਚ ਏਅਰਪੋਰਟ ਪਿਕਅਪ ਤੇ ਉਹਨਾਂ ਦੀ ਟੈਂਪਰੇਰੀ ਅਕੋਮੋਡੇਸ਼ਨ ਦਾ ਇੰਤਜ਼ਾਮ ਵੀ ਕਰਨੇ ਹਾਂ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ।